ਸ਼ੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ, ਕੱਲੇ ਕੱਲੇ ਰੁੱਖ ਨੂੰ ਜਾ ਕੇ ਕੀ ਸਮਝਾਵਾਂ ਮੈਂ। ਜੰਗਲ ਜਿਹੜਾ ਹਰ ਮੌਸਮ ਦੇ ਕਹਿਰ ਨਾਲ ਲੜਦਾ ਸੀ, ਜੰਗਲ ਜਿਹੜਾ ਹਰ ਆਫਤ ਦੇ ਰਾਹ ਵਿੱਚ ਅੜਦਾ ਸੀ, ਜੰਗਲ ਜਿਸ 'ਚੋਂ ਹਰ ਕੋਈ ਆਪਣੀ ਪੌੜੀ ਘੜਦਾ ਸੀ, ਜੰਗਲ ਜਿਹੜਾ ਬਾਲਣ ਬਣ ਕੇ ਘਰ ਘਰ ਸੜਦਾ ਸੀ, ਉਸ ਵਿੱਚ ਫੈਲੀ ਅੱਗ ਤਾਂ ਕਿਸ ਦੇ ਜਿੰਮੇ ਲਾਵਾਂ ਮੈਂ। ਉਹ ਜੰਗਲ ਜੋ ਖੁਸ਼ਬੂਆਂ ਦਾ ਢੋਆ ਬਣਦਾ ਸੀ, ਉਹ ਜੰਗਲ ਜੋ ਫੁੱਲਾਂ ਦੇ ਸੰਗ ਹਰ ਰੁੱਤ ਰੰਗਦਾ ਸੀ, ਉਹ ਜੰਗਲ ਜੋ ਸਿਰ 'ਤੇ ਕਲਗੀ ਕੌਂਪਲ ਟੰਗਦਾ ਸੀ, ਮੰਗਦਾ ਸੀ ਤਾਂ ਕੇਵਲ ਆਪਣਾ ਪਾਣੀ ਮੰਗਦਾ ਸੀ। ਅੱਗ ਦੀ ਵਾਛੜ ਨੂੰ ਪਾਣੀ ਕਿੰਝ ਬਣਾਵਾਂ ਮੈਂ, ਜਦ ਜੰਗਲ ਨੇ ਸ਼ਹਿਰ ਤੇਰੇ ਦੀਆਂ ਗੱਲਾਂ ਕਰੀਆਂ ਸਨ, ਤਦ ਜੰਗਲ ਤੋਂ ਮਹਿਲ ਤੇਰੇ ਦੀਆਂ ਕੰਧਾਂ ਡਰੀਆਂ ਸਨ, ਤੂੰ ਜੰਗਲ ਨੂੰ ਕੋਲ ਬਿਠਾ ਫਿਰ ਗੱਲਾਂ ਕਰੀਆਂ ਸਨ। ਕੌਣ ਸੀ ਜਿਸ ਦੀਆਂ ਗੱਲਾਂ ਕਸਵੱਟੀ ਤੋਂ ਡਰੀਆਂ ਸਨ, ਜੋ ਕਸਵੱਟੀਓਂ ਡਰੀਆਂ ਖਰੀਆਂ ਕਿਉਂ ਮੰਨ ਜਾਵਾਂ ਮੈਂ। ਮੰਨਿਆ ਮੈਂ ਜੰਗਲ ਹਾਂ ਵਸਦਾ ਵਿੱਚ ਜਹਾਲਤ ਦੇ, ਤੈਨੂੰ ਮਾਣ ਬਹੁਤ ਨੇ ਤਰਕ ਦਲੀਲ ਵਕਾਲਤ ਦੇ, ਮੈਂ ਜਿਸ ਦੇ ਕਾਬਲ ਹਾਂ ਮੈਨੂੰ ਉਹੀ ਜ਼ਲਾਲਤ ਦੇ, ਜੰਗਲ ਕਹਿੰਦਾ ਮਸਲਾ ਲੈ ਚੱਲ ਵਿੱਚ ਅਦਾਲਤ ਦੇ, ਇਹ ਵੀ ਨਾ ਮਨਜ਼ੂਰ ਤਾਂ ਕਿਹੜਾ ਦਰ ਖੜਕਾਵਾਂ ਮੈਂ। ਤੇਰੀ ਚੁੱਪ ਨੇ ਜੰਗਲਾਂ ਨੂੰ ਉਹ ਤਲਖ ਫਿਜ਼ਾ ਦਿੱਤੀ, ਜੰਗਲ ਵਿੱਚੋਂ ਕੰਡਿਆਂ ਦੀ ਇੱਕ ਝਿੜੀ ਉਗਾ ਦਿੱਤੀ, ਕੰਡੇ ਕੰਡੇ ਕਹਿ ਕੇ ਤੂੰ ਫਿਰ ਰੌਲੀ ਪਾ ਦਿੱਤੀ, ਕੁਝ ਕੰਡਿਆਂ ਵਿੱਚ ਕੁੱਲ ਜੰਗਲ ਦੀ ਗੱਲ ਉਲਝਾ ਦਿੱਤੀ। ਜੇ ਤੂੰ ਖੁਦ ਉਲਝਾਉਣੀ ਚਾਹਵੇਂ ਕਿੰਝ ਸੁਲਝਾਵਾਂ ਮੈਂ, ਤੈਨੂੰ ਤਾਂ ਜੰਗਲ ਦੀ ਗੱਲ ਉਲਝਾਉਣ 'ਚ ਫਾਇਦਾ ਸੀ, ਜੰਗਲ ਦੇ ਵਿੱਚ ਕੰਡੇ ਹੋਰ ਉਗਾਉਣ 'ਚ ਫਾਇਦਾ ਸੀ, ਇਸ ਜੰਗਲ ਨੂੰ ਜੰਗਲ ਹੋਰ ਬਣਾਉਣ 'ਚ ਫਾਇਦਾ ਸੀ, ਅਤੇ ਫਿਰ ਉੱਚੇ ਚੜ੍ਹ ਕੇ ਰੌਲਾ ਪਾਉਣ 'ਚ ਫਾਇਦਾ ਸੀ। ਦੇਖੋ ਦੇਖੋ ਇੱਕ ਭਿਆਨਕ ਵਣ ਦਿਖਲਾਵਾਂ ਮੈਂ, ਹੋਰ ਕੋਈ ਜਦ ਰਾਹ ਜੰਗਲ ਨੂੰ ਰਾਸ ਨਾ ਆਇਆ ਸੀ, ਕੁਝ ਰੁੱਖਾਂ ਨੇ ਦਹਿਸ਼ਤ ਦਾ ਰਾਹ ਅਪਣਾਇਆ ਸੀ, ਅਤੇ ਜਿਸਦਾ ਜੰਗਲ ਨੂੰ ਮਿਹਣਾ ਮੁੜ ਮੁੜ ਆਇਆ ਸੀ, ਇਉਂ ਤੂੰ ਆਪੇ ਹੀ ਉਸ ਰਾਹ ਨੂੰ ਪੀਰ ਬਣਾਇਆ ਸੀ। ਤੂੰ ਕਿਉਂ ਗੁੱਸੇ ਹੁਣ ਜਦ ਉਹੀ ਪੀਰ ਧਿਆਵਾਂ ਮੈਂ, ਉਹ ਜੋ ਇਸ ਜੰਗਲ ਦੇ ਪਹਿਰੇਦਾਰ ਕਹਾਉਂਦੇ ਸਨ, ਉਹ ਸ਼ਾਇਦ ਇਸ ਰਸਤੇ ਨੂੰ ਬਦਲਾਉਣਾ ਚਾਹੁੰਦੇ ਸਨ, ਡਰਦੇ ਸਨ ਬੇਚਾਰੇ ਡਰਦੇ ਹੱਥ ਨਾ ਪਾਉਂਦੇ ਸਨ, ਉਹ ਗੱਲ ਵੱਖਰੀ ਨਿਰਭੈਤਾ ਦਾ ਸ਼ਬਦ ਸਿਖਾਉਂਦੇ ਸਨ। ਸਬਕ ਉਹਨਾਂ ਦੇ ਉਹਨਾਂ ਅੱਗੇ ਕੀ ਦੁਹਰਾਵਾਂ ਮੈਂ, ਇਸ ਮਨਚਾਹੀ ਸਿਖਰ 'ਤੇ ਜਦ ਤੂੰ ਖੇਲ ਪਹੁੰਚਾ ਦਿੱਤਾ, ਦਹਿਸ਼ਤ ਤਾਂ ਹੀ ਸਾਰੇ ਜੰਗਲ ਦੇ ਸਿਰ ਪਾ ਦਿੱਤਾ, ਅੱਧੇ ਜੰਗਲ ਨੂੰ ਅੱਧੇ ਦੇ ਨਾਲ ਲੜਾ ਦਿੱਤਾ, ਫਿਰ ਤੋਪਾਂ ਦਾ ਮੂੰਹ ਜੰਗਲ ਦੇ ਵੱਲ ਭੁਆ ਦਿੱਤਾ, ਤੋਪਾਂ ਅੱਗੇ ਕਿੰਝ ਅਮਨ ਦਾ ਗੀਤ ਸੁਣਾਵਾਂ ਮੈਂ, ਵੱਡਾ ਜੰਗਲ ਇਸ ਛੋਟੇ ਨੂੰ ਵੇਖਣ ਆਇਆ ਏ, ਇਸ ਧੁਖਦੇ ਨੂੰ ਧੂਣੀ ਵਾਂਗੂ ਸੇਕਣ ਆਇਆ ਏ, ਖੌਫਨਾਕ ਦਾ ਇਸ ਤੋਂ ਦੇਣ ਵਿਸ਼ੇਸ਼ਣ ਆਇਆ ਏ, ਤੇਰੀ ਵਡਿਆਈ ਨੂੰ ਮੱਥਾ ਟੇਕਣ ਆਇਆ ਏ, ਜੰਗਲ ਨੂੰ ਜੰਗ ਦਾ ਮਹਿਰਮ ਕਿੰਝ ਬਣਾਵਾਂ ਮੈਂ। ਬੂਟਾ ਬੂਟਾ ਇਸ ਜੰਗਲ ਵਿੱਚ ਰਲ ਵੀ ਸਕਦਾ ਹੈ, ਇਹ ਜੰਗਲ ਜੋ ਧੁਖਦਾ ਹੈ ਇਹ ਬਲ ਵੀ ਸਕਦਾ ਹੈ, ਬਲਦਾ ਬਲਦਾ ਮਹਿਲਾਂ ਵੱਲ ਨੂੰ ਚੱਲ ਵੀ ਸਕਦਾ ਹੈ, ਹਾਂ ਸ਼ਾਇਦ ਇਹ ਸਭ ਕੁਝ ਹੋਣੋਂ ਟਲ ਵੀ ਸਕਦਾ ਹੈ। ਐਪਰ ਕਿੱਥੋਂ ਲਿਆਵਾਂ ਘਨਘੋਰ ਘਟਾਵਾਂ ਮੈਂ, ਸ਼ੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ, ਕੱਲੇ ਕੱਲੇ ਰੁੱਖ ਨੂੰ ਜਾ ਕੇ ਕੀ ਸਮਝਾਵਾਂ ਮੈਂ।